सरकार कांग्रेस अकालियां तो दुखी हो के असी तुहाडी सरकार बनाई सी, पर सानू बड़ी उम्मीद सी कि जेकर तुहाडी सरकार आउंदी आ तां कोई भी वर्ग आ, चाहे मुलाजम आ चाहे किसान आ, हरेक वर्ग दीआं मंगां नूं तुसीं ध्यान नाल सुणांगे। पर वो अजे तक असी जो मीटिंग कीती सी, मीटिंग नूं भी 2-3 महीने हो गए आ, पर उहदे विच कोई भी मसले का हल नहीं होया। घट्टो घट पंजाब दे विच 4000 दे करीब साडे जिहड़े कच्चे मुलाजम काम कर रहे महकमे दे विच, तां घट्टो घट 2400-2500 दे करीब जिहड़े आ उह रैगूलर मुलाजम काम कर रहे आ। साडी जिहड़ी जथेबंदी जल सप्लाई सैनीटेशन मास्टर इंप्लाई यूनियन आ, इह साडी दोनां मुलाजमां दी दोनां तरहां दी साडी सांझी जथेबंदी आ, जिहदे विच साडी मुख मंग हैगी आ कि साडे महकमे 'च आ जिहड़े साथी कच्चे काम कर रहे पिछले करीब 18-20 साल तों। 18-20 साल हो गए तुहानू इस विभाग 'च काम करदे आए हैं ना, पुरानियां सरकारां समें उदों तुसीं क्यों चुप बैठे रहे, उदों भी मुजारे कीते सी जां उदों नहीं कीते सी? तो असी उन्हां तों ही अके हो के असी आ तीसरी धर नूं मौका दिता सीगा, नहीं तां जिद्दां दीआं सरकारां असी पहलो उन्हां दे वेले संघर्ष कीते आ, असी रोड भी जाम कीते, भुख हड़तालां भी कीतियां, मरण वरत भी बैठे आ, पर इहनां सरकारां दे उत्ते कोई फर्क नहीं पिया। सरकार नूं इह चेतावनी देना चाहुंदे आ कि जेकर असी सरकारां बनाउण जाणदे आ तां सरकारां सानूं डिगण दा भी पता आ। लॉलीपॉप दिता सरकार ने सानू बिठाउण लई, 5 तरीक नूं महकमे दे HOD नाल साडी मीटिंग फिक्स करवा दित्ती आ, जो कि सानू पत्र जारी कर दिता गया, पत्र साडे कोल हैगा सरकार वल्लों। पर मैं फिर तुहाडे चैनल राहीं दसना चाहुंदा कि HOD महकमे दा हैड ऑफ द डिपार्टमेंट आ, इहदे नाल तां असीं ऑलरेडी वैसे मीटिंगां कई कर चुके पहलों भी, अजे 15 दिन पहलों मीटिंग करके हटे हाँ। जिहड़ियां साडियां मेन मुख मंगां आ उहदे विच जो तुहानू मैं अगे दस चुका कि कच्चे मुलाजमां नूं पक्के करना ते प्रमोशन चैनल, ਉਹ ਕਹਿੰਦੇ ਜੀ ਇਹ ਦੋਨੇ ਹੀ ਮੰਗਾਂ ਮੇਰੇ ਹੱਥ ਵੱਸਦੀਆਂ ਨਹੀਂ ਹੈਗੀਆਂ, ਇਹ ਮੰਗਾਂ ਜਿਹੜੀਆਂ ਸਰਕਾਰ ਲੈਵਲ ਦੀਆਂ ਮੰਗਾਂ ਆ, ਕੈਬਨਿਟ ਵਿੱਚੋਂ ਪਾਸ ਹੋਣੀਆਂ, ਤੇ ਇਹ ਮਹਿਕਮੇ ਦੇ ਮੰਤਰੀ ਸਹਿਬਾਨ ਹੀ ਕਰਵਾ ਸਕਦੇ ਆ। ਫਿਰ ਮੈਨੂੰ ਹੈਰਾਨੀ ਇਸ ਗੱਲ ਦੀ ਆਉਂਦੀ ਆ ਕਿ ਜਦ ਪਤਾ ਆ ਕਿ ਇਹ ਮਹਿਕਮੇ ਦੀਆਂ ਮੰਗਾਂ ਸਰਕਾਰ ਲੈਵਲ ਦੀਆਂ, ਤਾਂ ਇਹ ਵਾਰ-ਵਾਰ ਸਾਨੂੰ HOD ਨਾਲ ਮੀਟਿੰਗ ਕਿਉਂ ਕਰਾਉਂਦੇ ਆ? ਕਿ ਸਾਡੇ ਸਾਥੀ ਜਿਹੜੇ ਆ ਅੱਜ ਵੀ ਮਹਿਕਮੇ ਦੇ ਵਿੱਚ 24-24 ਘੰਟੇ ਡਿਊਟੀ ਨਿਭਾ ਰਹੇ ਆ। 24 ਘੰਟੇ ਜੀ, ਘਰ ਕੀ ਫਿਰ ਘਰ ਕਦੋਂ ਜਾਂਦੇ ਨੇ ਜੀ? मैं उही तुहाडा बहुत वधिया सवाल आ कि 24 घंटे ड्यूटी निभा रहे आ, क्योंकि इन्हां दे उत्ते ना तो कोई रेस्ट लीवर आ, ये रात नूं भी टैंकी भरदे आ, सवेरे पानी छड्दे आ, फिर दुपहरे टैंकी भरदे आ, फिर दुपहरे पानी छड्दे आ, फिर रात शाम का पानी छड्डना, फिर रात नूं टैंकी भरनी आ, फिर रात नूं उत्थे चौकीदारा भी करना। सत श्री अकाल जी, तुसीं पंजाबी लोक चैनल देख रहे हो, मैं हाँ सिमरनजीत सिंह ढिल्लों। दोस्तों, जलंधर ज़िमनी चोण नूं लै के सियासी पारा सिखरां ते है, हरेक राजनीतिक पार्टी वालों जित दा दावा ठोकिया जा रहा है, तो दूसरे पासे आम आदमी पार्टी के खिलाफ बहुते विभाग प्रदर्शन कर रहे ने। आए दिन ही जलंधर दे विच अनेक प्रदर्शन देखण नूं मिले, जिस दे चलदिआं अज जिहड़े जल सप्लाई दे जिहड़े मुलाजम हैगे ने उन्हां वालों पंजाब सरकार खिलाफ प्रदर्शन किया जा रहा, अज वड्डी इकत्तरता इत्थे कीती गई है। ਕਿਹੜੀਆਂ ਮੰਗਾਂ ਨੂੰ ਲੈ ਕੇ ਜਾਂ ਕਿਹੜੇ ਕਾਰਨਾਂ ਨੂੰ ਲੈ ਕੇ ਅੱਜ ਇੱਥੇ ਇਹਨਾਂ ਵੱਲੋਂ ਪੰਜਾਬ ਸਰਕਾਰ ਖਿਲਾਫ਼ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਗੱਲਬਾਤ ਕਰਦੇ ਹਾਂ ਭਾਈ ਸਾਹਿਬ ਹੋਰੀ ਮੌਜੂਦ ਨੇ ਸਾਡੇ ਨਾਲ। ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਭਾਈ ਸਾਹਿਬ, ਕਿਹਨਾਂ ਕਾਰਨਾਂ ਨੂੰ ਲੈ ਕੇ ਅੱਜ ਵੱਡੀ ਇਕੱਤਰਤਾ ਕੀਤੀ ਗਈ ਹੈ ਔਰ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਕਿਉਂ ਲਾ ਰਹੇ ਹੋ ਜੀ? ਅਸੀਂ ਸਰ ਅੱਜ ਜਿਹੜੀ ਇਕੱਤਰਤਾ ਹੋਈ ਆ ਸਾਡੀ, ਅਸੀਂ ਪੰਜਾਬ ਸਰਕਾਰ ਦੇ ਨਾਲ, ਅਸੀਂ ਕਈ ਵਾਰੀ ਇਹਨਾਂ ਨੂੰ ਅਸੀਂ ਸਾਡੇ ਮਹਿਕਮੇ ਦੇ ਮੰਤਰੀ ਜਿਹੜੇ ਬ੍ਰਹਮ ਸ਼ੰਕਰ ਜਿੰਪਾ ਜੀ ਆ, ਉਹਨਾਂ ਨੂੰ ਅਸੀਂ ਘੱਟੋ ਘੱਟ 3-4 ਵਾਰੀ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤੇ ਆ। ਮੰਗ ਪੱਤਰ ਦੇਣ ਤੋਂ ਬਾਅਦ 'ਚ ਇੱਕ ਵਾਰੀ ਉਹਨਾਂ ਨਾਲ ਸਾਡੀ ਆਫੀਸ਼ੀਅਲ ਮੀਟਿੰਗ ਵੀ ਹੋਈ ਆ, ਪਰ ਉਸ ਮੀਟਿੰਗ ਦੇ ਵਿੱਚ ਕੋਈ ਵੀ ਸਾਨੂੰ ਨਤੀਜਾ ਨਹੀਂ ਨਿਕਲਿਆ, ਜਦਕਿ ਅਸੀਂ ਉਦੋਂ ਇਹਨਾਂ ਨੂੰ ਇਹ ਗੱਲ ਕਹੀ ਸੀ ਕਿ ਅਸੀਂ ਦੇਖੋ ਤੁਹਾਡੀ ਸਰਕਾਰ ਕਾਂਗਰਸ ਅਕਾਲੀਆਂ ਤੋਂ ਦੁਖੀ ਹੋ ਕੇ ਅਸੀਂ ਤੁਹਾਡੀ ਸਰਕਾਰ ਬਣਾਈ ਸੀ, ਪਰ ਸਾਨੂੰ ਬੜੀ ਉਮੀਦ ਸੀਗੀ ਕਿ ਜੇਕਰ ਤੁਹਾਡੀ ਸਰਕਾਰ ਆਉਂਦੀ ਆ ਤਾਂ ਕੋਈ ਵੀ ਵਰਗ ਆ, ਚਾਹੇ ਮੁਲਾਜ਼ਮ ਆ ਚਾਹੇ ਕਿਸਾਨ ਆ, ਹਰੇਕ ਵਰਗ ਦੀਆਂ ਮੰਗਾਂ ਨੂੰ ਤੁਸੀਂ ਧਿਆਨ ਨਾਲ ਸੁਣਾਂਗੇ। ਪਰ ਉਹ ਅਜੇ ਤੱਕ ਅਸੀਂ ਜੋ ਮੀਟਿੰਗ ਕੀਤੀ ਸੀ, ਉਹ ਮੀਟਿੰਗ ਨੂੰ ਵੀ 2-3 ਮਹੀਨੇ ਹੋ ਗਏ ਆ, ਪਰ ਉਹਦੇ ਵਿੱਚ ਕੋਈ ਵੀ ਮਸਲੇ ਦਾ ਹੱਲ ਨਹੀਂ ਹੋਇਆ। ਇਹ ਕਿਹੜੀਆਂ ਮੰਗਾਂ ਨੂੰ ਲੈ ਕੇ ਇਹ ਸਾਰੇ ਮੁਲਾਜ਼ਮ ਕੱਚੇ ਹੈਗੇ ਨੇ ਜਾਂ ਪੱਕੇ ਹੈਗੇ ਨੇ, ਜਾਂ ਇਹਨਾਂ ਦੀਆਂ ਕਿਹੜੀਆਂ ਮੰਗਾਂ ਨੇ ਜੀ? ਇਹਦੇ ਵਿੱਚ ਮੁਲਾਜ਼ਮ ਜਿਹੜੇ ਆ ਸਾਡੇ ਕੱਚੇ ਵੀ ਆ ਤਾਂ ਪੱਕੇ ਵੀ ਆ, ਇਹ ਸਾਡੇ ਘੱਟੋ ਘੱਟ ਪੰਜਾਬ ਦੇ ਵਿੱਚ 4000 ਦੇ ਕਰੀਬ ਸਾਡੇ ਜਿਹੜੇ ਕੱਚੇ ਮੁਲਾਜ਼ਮ ਕੰਮ ਕਰ ਰਹੇ ਆ ਮਹਿਕਮੇ ਦੇ ਵਿੱਚ, ਤਾਂ ਘੱਟੋ ਘੱਟ 2400-2500 ਦੇ ਕਰੀਬ ਜਿਹੜੇ ਆ ਉਹ ਰੈਗੂਲਰ ਮੁਲਾਜ਼ਮ ਕੰਮ ਕਰ ਰਹੇ ਆ। ਸਾਡੀ ਜਿਹੜੀ ਜਥੇਬੰਦੀ ਜਲ ਸਪਲਾਈ ਸੈਨੀਟੇਸ਼ਨ ਮਾਸਟਰ ਇੰਪਲਾਈ ਯੂਨੀਅਨ ਆ, ਇਹ ਸਾਡੀ ਦੋਨਾਂ ਮੁਲਾਜ਼ਮਾਂ ਦੀ ਦੋਨਾਂ ਤਰ੍ਹਾਂ ਦੀ ਸਾਡੀ ਸਾਂਝੀ ਜਥੇਬੰਦੀ ਆ, ਜਿਹਦੇ ਵਿੱਚ ਸਾਡੀ
ਸਾਡੀ ਮੁੱਖ ਮੰਗ ਹੈਗੀ ਆ ਕਿ ਸਾਡੇ ਮਹਿਕਮੇ 'ਚ ਆ ਜਿਹੜੇ ਸਾਥੀ ਕੱਚੇ ਕੰਮ ਕਰ ਰਹੇ ਪਿਛਲੇ ਕਰੀਬ 18-20 ਸਾਲ ਤੋਂ ਇਹ ਮਹਿਕਮੇ 'ਚ ਕੰਮ ਕਰ ਰਹੇ ਆ ਤਾਂ ਤੁਸੀਂ ਹੈਰਾਨ ਹੋਵੋਗੇ ਇਹ ਗੱਲ ਸੁਣ ਕੇ ਕਿ ਇਹ ਮੁਲਾਜ਼ਮ 24-24 ਘੰਟੇ ਡਿਊਟੀ ਦਿੰਦੇ ਆ। ਸਾਹਿਬ ਇੱਕ ਮੇਰਾ ਸਵਾਲ ਹੈ, 18-20 ਸਾਲ ਹੋ ਗਏ ਤੁਹਾਨੂੰ ਇਸ ਵਿਭਾਗ 'ਚ ਕੰਮ ਕਰਦਿਆਂ ਹੋਇਆ, ਹੈ ਨਾ, ਪੁਰਾਣੀਆਂ ਸਰਕਾਰਾਂ ਸਮੇਂ ਉਦੋਂ ਤੁਸੀਂ ਕਿਉਂ ਚੁੱਪ ਬੈਠੇ ਰਹੇ? ਉਦੋਂ ਵੀ ਮੁਜ਼ਾਹਰੇ ਕੀਤੇ ਸੀ ਜਾਂ ਉਦੋਂ ਨਹੀਂ ਕੀਤੇ ਸੀਗੇ ਜੀ? ਅਸੀਂ ਸਰ ਜਦੋਂ ਪਹਿਲੀਆਂ ਸਰਕਾਰਾਂ ਸੀਗੀਆਂ ਅਸੀਂ ਉਦੋਂ ਵੀ ਮੁਜ਼ਾਹਰੇ ਕੀਤੇ ਸੀ, ਉਦੋਂ ਵੀ ਸਰਕਾਰ ਜਦੋਂ ਅਸੀਂ ਐਜੀਟੇਸ਼ਨ ਕਰਦੇ ਸੀ ਉਦੋਂ ਵੀ ਸਰਕਾਰਾਂ ਸਾਨੂੰ ਸਾਡੇ ਤੋਂ ਮੰਗ ਪੱਤਰ ਲੈ ਕੇ ਸਾਨੂੰ ਵਿਸ਼ਵਾਸ ਦਿਵਾਉਂਦੀਆਂ ਸੀਗੀਆਂ ਤਾਂ ਅਸੀਂ ਉਹਨਾਂ ਤੋਂ ਹੀ ਅੱਕੇ ਹੋ ਕੇ ਅਸੀਂ ਆਹ ਤੀਸਰੀ ਧਿਰ ਨੂੰ ਮੌਕਾ ਦਿੱਤਾ ਸੀਗਾ। ਨਹੀਂ ਤਾਂ ਜਿੱਦਾਂ ਦੀਆਂ ਸਰਕਾਰਾਂ ਅਸੀਂ ਪਹਿਲਾਂ ਉਹਨਾਂ ਦੇ ਵੇਲੇ ਸੰਘਰਸ਼ ਕੀਤੇ ਆ, ਅਸੀਂ ਰੋਡ ਵੀ ਜਾਮ ਕੀਤੇ, ਭੁੱਖ ਹੜਤਾਲਾਂ ਵੀ ਕੀਤੀਆਂ, ਮਰਨ ਵਰਤ ਵੀ ਬੈਠੇ ਆ, ਪਰ ਇਹਨਾਂ ਸਰਕਾਰਾਂ ਦੇ ਉੱਤੇ ਕੋਈ ਫਰਕ ਨਹੀਂ ਪਿਆ। ਅਸੀਂ ਲਗਾਤਾਰ ਸਾਡਾ ਸੰਘਰਸ਼ ਜਾਰੀ ਆ, ਜਿੰਨਾ ਚਿਰ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਅਸੀਂ ਲਗਾਤਾਰ ਹੀ ਸਾਡਾ ਸੰਘਰਸ਼ ਚੱਲਦਾ ਰਹੂਗਾ। ਇਹ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕੀ ਉਮੀਦ ਸੀਗੀ ਤੁਹਾਨੂੰ ਆਮ ਆਦਮੀ ਪਾਰਟੀ ਤੋਂ? ਕਿਹੜੀ ਉਮੀਦ ਨੂੰ ਲੈ ਕੇ ਤੁਸੀਂ ਆਮ ਆਦਮੀ ਪਾਰਟੀ ਨੂੰ ਚੁਣਿਆ, ਜਿਵੇਂ ਤੁਸੀਂ ਹੁਣੇ ਜ਼ਿਕਰ ਕਰ ਰਹੇ ਸੀ ਅਸੀਂ ਮੌਕਾ ਦਿੱਤਾ? ਅਸੀਂ ਸਰ ਦੇਖੋ ਪਿਛਲੇ 75 ਸਾਲ ਤੋਂ ਅਸੀਂ ਘੱਟੋ ਘੱਟ 24-25 ਸਾਲ ਤਾਂ ਮੈਨੂੰ ਨੌਕਰੀ ਕਰਦੇ ਨੂੰ ਹੋ ਗਏ ਆ, ਅਤੇ ਅਸੀਂ ਜਥੇਬੰਦੀ ਦੇ ਵਿੱਚ ਵੀ ਅਸੀਂ ਘੱਟੋ ਘੱਟ ਸਾਨੂੰ 20-25 ਸਾਲ ਹੋ ਗਏ ਜਥੇਬੰਦੀ 'ਚ ਕੰਮ ਕਰਦੇ ਨੂੰ। ਅਸੀਂ ਲਗਾਤਾਰ ਸਰਕਾਰਾਂ ਕਾਂਗਰਸ ਅਕਾਲੀ ਦੇਖੀਆਂ, ਬੜੀਆਂ ਮੀਟਿੰਗਾਂ ਹੋਈਆਂ ਬਾਦਲ ਸਾਹਿਬ ਨਾਲ ਵੀ, ਕੈਪਟਨ ਸਾਹਿਬ ਨਾਲ ਵੀ, ਚੰਨੀ ਨਾਲ ਵੀ। ਅਸੀਂ ਜਦੋਂ ਇਹ ਦੇਖਿਆ ਕਿ ਇਹਨਾਂ ਮੀਟਿੰਗਾਂ ਤੋਂ ਬਾਅਦ 'ਚ ਸਾਨੂੰ ਸਿਰਫ ਇੱਕ ਲਾਰਾ ਲੱਪਾ ਹੀ ਮਿਲ ਰਿਹਾ, ਤਾਂ ਜੋ ਭਗਵੰਤ ਸਿੰਘ ਮਾਨ ਵੋਟਾਂ ਤੋਂ ਪਹਿਲਾਂ ਕਹਿੰਦੇ ਸੀਗੇ ਕਿ ਬਈ ਅਸੀਂ ਮਤਲਬ ਮੇਰੀ ਜਦੋਂ ਸਰਕਾਰ ਆ ਗਈ ਤਾਂ ਮੈਂ ਕਿਸੇ ਨੂੰ ਵੀ ਧਰਨਿਆਂ 'ਤੇ ਨਹੀਂ ਬੈਠਣ ਦਊਂਗਾ, ਕਿਸੇ ਨੂੰ ਵੀ ਮੁਜ਼ਾਹਰਿਆਂ 'ਤੇ ਨਹੀਂ ਬੈਠਣ ਦਊਂਗਾ, ਮੇਰੀ ਸਰਕਾਰ ਆਉਂਦੀ ਆ ਤਾਂ ਮੈਂ ਸਾਰਿਆਂ ਦੀਆਂ ਮੰਗਾਂ ਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ। ਉਸ ਇੱਕ ਉਮੀਦ ਦੀ ਕਰਨ ਸੀ, ਕਹਿੰਦੇ ਹੁੰਦੇ ਆ ਕਿ ਉਮੀਦ 'ਤੇ ਦੁਨੀਆ ਜੀਂਦੀ ਆ, ਅਸੀਂ ਉਸ ਉਮੀਦ 'ਤੇ ਹੀ ਅਸੀਂ ਮਤਲਬ ਇੱਕ ਬਹੁਤ ਭਾਰੀ ਮਤਲਬ ਸਮਰਥਨ ਦੇ ਨਾਲ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ। ਔਨ ਰਿਕਾਰਡ ਤੁਹਾਡੇ ਧਿਆਨ 'ਚ ਵੀ ਇਹ ਗੱਲ ਹੋਊਗੀ ਕਿ ਜਦੋਂ ਵੋਟਾਂ ਤੋਂ ਪਹਿਲਾਂ ਪੇਪਰ ਬੈਲਟ 'ਤੇ ਮੁਲਾਜ਼ਮਾਂ ਦੀ ਵੋਟ ਪੈਂਦੀ ਆ ਤਾਂ 80% ਮੁਲਾਜ਼ਮਾਂ ਨੇ ਆਮ ਆਦਮੀ ਪਾਰਟੀ ਨੂੰ ਹੀ ਵੋਟ ਪਾਈ ਸੀ। ਇਹ ਕਿਉਂਕਿ ਜਿਹੜੀ 80% ਵੋਟ ਪਈ, ਜਿਹੜਾ ਮੁਲਾਜ਼ਮਾਂ ਦੀ ਡਿਊਟੀ ਹੁੰਦੀ ਇਲੈਕਸ਼ਨਾਂ 'ਚ, ਉਹਨਾਂ ਨੇ 80% ਮੁਲਾਜ਼ਮਾਂ ਨੇ ਹੀ ਵੋਟ ਪਾ ਕੇ ਸਰਕਾਰ ਬਣਾਈ ਸੀ। ਅੱਜ ਸਾਨੂੰ ਮਜਬੂਰਨ ਜੇ ਸਾਨੂੰ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਆ ਤਾਂ ਉਹ ਸਾਡੇ ਲਈ ਇਸ ਟਾਈਮ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਅਸੀਂ ਸਰਕਾਰਾਂ ਬਣਾਉਣ ਜਾਣਦੇ ਹਾਂ ਤਾਂ ਸਰਕਾਰਾਂ ਸਾਨੂੰ ਡਿੱਗਣ ਦਾ ਵੀ ਪਤਾ ਆ, ਕਿਉਂਕਿ ਅਸੀਂ ਜੋ ਅਗਲਾ ਸਾਡਾ ਐਕਸ਼ਨ ਹੈਗਾ ਆ ਉਹ ਅਸੀਂ ਤੁਹਾਨੂੰ ਤੁਹਾਡੇ ਚੈਨਲ ਰਾਹੀਂ ਅਸੀਂ ਫਿਰ ਪੰਜਾਬ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਕਿ ਅਸੀਂ 5 ਤਰੀਕ ਨੂੰ ਅਸੀਂ ਇੱਥੇ ਜਲੰਧਰ ਦੇ ਵਿੱਚ ਸੂਬਾ ਪੱਧਰੀ ਅਸੀਂ ਰੈਲੀ ਕਰਕੇ ਜੇਕਰ ਸਾਡੀਆਂ ਮੰਗਾਂ 'ਚ ਸਾਨੂੰ ਮੀਟਿੰਗ ਦਾ ਸਮਾਂ ਨਾ ਦਿੱਤਾ ਤਾਂ ਅਸੀਂ 5 ਤਰੀਕ ਨੂੰ ਅਸੀਂ ਜਿਹੜੀ ਪੰਜਾਬ ਪੱਧਰੀ ਰੈਲੀ ਕਰਕੇ ਅਸੀਂ ਇਹਨਾਂ ਦੀ ਸਰਕਾਰ ਦੀ ਇੱਟ ਨਾਲ ਇੱਟ ਅਸੀਂ ਜ਼ਰੂਰ ਖੜਕਾਵਾਂਗੇ। ਭਾਈ ਸਾਹਿਬ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਖਾਸ ਤੌਰ 'ਤੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਜਿਹੜੇ ਸਮਰਥਕ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਜਾਂ ਵਿਧਾਇਕ ਨੇ ਜਾਂ ਤਮਾਮ ਕੈਬਨਿਟ ਮੰਤਰੀ ਹੈਗੇ ਨੇ, ਉਹ ਕਹਿੰਦੇ 1 ਸਾਲ ਹੋਇਆ ਸਾਡੀ ਸਰਕਾਰ ਬਣਿਆ ਨੂੰ, ਹਲੇ 4 ਸਾਲ ਹੋਰ ਪਏ ਨੇ, ਅਨੇਕਾਂ ਐਲਾਨ ਹੋਣ ਵਾਲੇ ਬਾਕੀ ਨੇ, 4 ਸਾਲ ਹੋਰ ਵੀ ਬਹੁਤ ਪਏ ਨੇ, ਮਤਲਬ ਉਹਨਾਂ ਵੱਲੋਂ ਇਹ ਜ਼ਿਕਰ ਕੀਤਾ ਜਾ ਰਿਹਾ ਜੀ। ਸਰ ਇੱਕ ਤੁਹਾਡੇ ਚੈਨਲ ਰਾਹੀਂ ਇਸ ਚੀਜ਼ ਦਾ ਜਵਾਬ ਮੈਂ ਇਹ ਦੇ ਰਿਹਾ ਕਿ ਅਸੀਂ ਫਿਲਹਾਲ ਅਸੀਂ ਕੀ ਮੰਗ ਰਹੇ ਸੀਗੇ, ਅਸੀਂ 21 ਤਰੀਕ ਨੂੰ 21 ਅਪ੍ਰੈਲ ਨੂੰ ਅਸੀਂ ਇੱਦਾਂ ਹੀ ਇਕੱਠੇ ਹੋ ਗਏ ਜਲੰਧਰ ਵਾਲਿਆਂ ਨੇ, ਜੋ ਜਲੰਧਰ ਦੇ ਵਿੱਚ MLA ਰਮਨ ਅਰੋੜਾ ਜੀ ਆ, ਉਹਨਾਂ ਨੂੰ ਅਸੀਂ ਆਪਣਾ ਮੰਗ ਪੱਤਰ ਦਿੱਤਾ ਮੀਟਿੰਗ ਦਾ ਸਮਾਂ ਲੈਣ ਲਈ। ਸਿਰਫ ਅਸੀਂ ਇਹ ਨਹੀਂ ਸੀ ਕਹਿੰਦੇ ਕਿ ਉਸ ਮੀਟਿੰਗ ਦੇ ਵਿੱਚ ਸਾਡੀਆਂ ਮੰਗਾਂ ਹੀ ਹੱਲ ਹੋ ਜਾਣਗੀਆਂ, ਸਿਰਫ ਇੱਕ ਮੀਟਿੰਗ ਲੈਣ ਲਈ ਤਾਂ ਜੋ ਸਰਕਾਰ ਨਾਲ ਤਾਲਮੇਲ ਬਣ ਸਕੇ, ਕਿਉਂਕਿ ਮੀਟਿੰਗ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਸ ਮੀਟਿੰਗ 'ਚ ਹੀ ਆਰਡਰ ਹੋ ਜਾਣੇ ਸਾਰੇ, ਮੀਟਿੰਗ ਇੱਕ ਸਟੈਪ ਹੁੰਦਾ ਬੈਠ ਕੇ ਗੱਲਬਾਤ ਕਰਨ ਦਾ। ਅਸੀਂ ਰਮਨ ਅਰੋੜਾ ਜੀ ਨੂੰ ਵੀ ਅਸੀਂ ਮੰਗ ਪੱਤਰ ਦਿੱਤਾ, ਅਸੀਂ ਸ਼ੀਤਲ ਅੰਗਰਾਲ ਜੀ ਨੂੰ ਵੀ ਉਸ ਦਿਨ ਮੰਗ ਪੱਤਰ ਦਿੱਤਾ, ਮੇਰੇ ਕੋਲ ਸਾਰੀਆਂ ਵੀਡੀਓ ਆ, ਰਿਕਾਰਡਿੰਗ ਆ, ਸਾਰਾ ਕੁਝ ਮੇਰੇ ਕੋਲ ਉਹਨਾਂ ਦਾ ਔਨ ਰਿਕਾਰਡ ਆ। ਅਸੀਂ ਜੋ ਲੋਕ ਸਭਾ ਦੇ ਇੰਚਾਰਜ ਆ ਸੁਸ਼ੀਲ ਰਿੰਕੂ ਜੀ, ਅਸੀਂ ਉਹਨਾਂ ਨੂੰ ਵੀ ਸਪੈਸ਼ਲ ਅਸੀਂ ਉਹਨਾਂ ਦੇ ਦਫ਼ਤਰ ਜਾ ਕੇ ਮੰਗ ਪੱਤਰ ਦਿੱਤਾ, ਅਸੀਂ ਬੇਨਤੀ ਕੀਤੀ ਕਿ ਸਾਡੀ ਸਾਡੀ ਮੰਗ ਹੈਗੀ ਆ, ਮੰਗਾਂ ਵੀ ਸਾਡੀਆਂ ਜੈਨੂਅਨ ਆ, ਇਹ ਨਹੀਂ ਕਿ ਮੰਗਾਂ ਸਾਡੀਆਂ, ਦੇਖੋ ਜੇ ਅਸੀਂ ਕੱਚੇ ਕੰਮ ਪੱਕੇ ਕਰਾਉਣੇ ਆ ਤਾਂ ਆਲਰੇਡੀ ਤਨਖਾਹ ਤਾਂ ਇਹ 18-18 ਹਜ਼ਾਰ ਪਹਿਲਾਂ ਹੀ ਲੈ ਰਹੇ ਆ, ਜੇ ਸਰਕਾਰ ਇਹਨਾਂ ਨੂੰ ਪੱਕੇ ਕਰਦੀ ਵੀ ਆ ਤਾਂ ਫਿਰ ਵੀ ਤਾਂ ਪਹਿਲੇ 3 ਸਾਲ 18 ਹਜ਼ਾਰ 'ਤੇ ਰਹਿਣਾ ਇਹਨਾਂ ਨੇ, ਸਰਕਾਰ 'ਤੇ ਕੋਈ ਬੋਝ ਤਾਂ ਨਹੀਂ ਪੈਣਾ, ਕੋਈ ਬੋਝ ਨਹੀਂ ਪੈਣਾ। ਦੂਸਰੀ ਗੱਲ, ਜੇ ਸਾਡੇ ਮੁਲਾਜ਼ਮ ਜਿਹੜੇ ਇਸ ਟਾਈਮ ਰੈਗੂਲਰ ਆ, ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਇਹਨਾਂ ਨੂੰ ਪ੍ਰਮੋਸ਼ਨ ਦਿੱਤੀ ਜਾਵੇ, ਮੈਂ ਤੁਹਾਨੂੰ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਮੁਲਾਜ਼ਮਾਂ ਦੀ ਜੇ ਇਹ ਪ੍ਰਮੋਸ਼ਨ ਕਰਦੇ ਆ ਸਿਰਫ ਇੱਕ ਇੰਕਰੀਮੈਂਟ ਦਾ ਫਰਕ ਪੈਂਦਾ, ਕੋਈ ਫਰਕ ਨਹੀਂ ਪੈਂਦਾ, ਸਿਰਫ 1000 ਜਾਂ 1200 ਦਾ ਫਰਕ ਪੈਣਾ ਇੱਕ ਬੰਦੇ ਨੂੰ। ਤਾਂ ਮੰਗਾਂ ਤਾਂ ਸਾਡੀਆਂ ਦੋ ਹੀ ਇਹ ਆ, ਜੇ ਇਹ ਮੰਗਾਂ ਸਾਡੀਆਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ, ਔਨ ਰਿਕਾਰਡ ਮੇਰੇ ਕੋਲ ਸਾਰੀ ਗੱਲਬਾਤ ਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਅਸੀਂ ਕੱਲ੍ਹ ਹੀ ਤੁਹਾਡੀ ਮੀਟਿੰਗ ਕਰਵਾ ਦਿੰਦੇ ਮੰਤਰੀ ਜੀ ਨਾਲ,
ब्रह्म शंकर जिमपा जी नाल कल ही मीटिंग करा दिंदे आ, पर बड़ा दिल नूं दुख होया कि जिन्हां सरकारां ते सानूं इन्नियां उम्मीदां सीगियां कि वह सरकारां मतलब वो पुरानियां सरकारां वांगू ही लारा लप्पा ला रही ते उहदे मुताबक उहनां दे राह ते चल रही। असीं 21 नूं दित्ता सी, 22 23 24 असीं उड़ीकदे रहे कि अज्ज सानूं मीटिंग दा समां मिलदा, अज्ज मीटिंग दा समां मिलदा। फिर अज्ज साडा 1 मई सीगा, असीं सानूं सूबा पद्धरी सानूं हुक्म होया पंजाब लैवल तों कि तुसीं बई जलंधर 'च बैठे आ, तुसीं इक दा झंडा चढ़ाउणा अपना जथेबंदी दा, असीं चढ़ाता झंडा। उस तों बाद असीं अज्ज इकट्ठे हो के साडे इक गुरु रविदास चौंक दे विच आम आदमी पार्टी दा दफ्तर आ, असीं उत्थे जा के असीं इकट्ठ करके असीं मंग पत्र देवांगे। नहीं साडी मीटिंग अरेंजमेंट हुंदी, असीं ज्योति चौंक रमन रोड़ा जी दा दफ्तर आ, असीं उत्थे नूं पैदल मार्च करांगे। असीं अपना जिहड़ा अज्ज असीं मीटिंग जिहड़ी आ अरेंज करवा के जाणी आ। नहीं अरेंजमेंट हुंदी तां जो इक भाई साहब मेरा सवाल है, मीटिंग ना अरेंज होण दा जां मीटिंग ना होण दा तुसीं कारण की मानदे हो जी? मैं कारण यह मानता कि जिदा कहिंदे हुंदे ना कि खरबूजे नूं देख के खरबूजा रंग बदल लैंदा, मैनू ये लगता कि ये भी सरकार जदों सत्ता दे विच आ गई आ तां हौली हौली बाकी जिदा वह पहलीए सरकारां दे MLA मंत्री लारे लाउंदे हुंदे सीगे, तां मैनू यही लगता कि इन्हां नूं ये लगता कि असीं लारे लप्पे ला के टाइम लंघा दईए, आ जिहड़ी 10 तरीक नूं इलैक्शन आया इदां ही निकल जाण गल्लां बातां दे विच, तां वह असीं जिहड़ा इदां निकलण नहीं देणा, क्योंकि सानूं जे आम आदमी पार्टी धरनियां चों निकली पार्टी आ तां असीं भी शुरू तों ही ਅਸੀਂ ਇੰਨੇ ਸਾਲਾਂ ਤੋਂ 40-50 ਸਾਲ ਤੋਂ ਅਸੀਂ ਧਰਨੇ ਲਾਉਂਦੇ ਆ ਰਹੇ ਹਾਂ। ਸਾਡੇ ਤੋਂ ਪਹਿਲਾਂ ਸਾਡੇ ਹੋਰ ਸੀਨੀਅਰ ਆਗੂ ਸੀ ਉਹ ਵੀ ਧਰਨੇ ਲਾ ਲਾ ਕੇ ਅਸੀਂ ਆ ਸ਼ਿਕਾਗੋ ਦੇ ਸ਼ਹੀਦ ਜਿਹੜੇ ਆ ਸਾਡੇ 1 ਮਈ ਦੇ ਜਿਹੜੇ ਸਾਡੇ ਸਾਥੀ ਸ਼ਹੀਦ ਹੋਏ ਸੀਗੇ, ਉਹਨਾਂ ਨੇ ਵੀ ਤਾਂ ਆਪਣੇ ਸੰਘਰਸ਼ ਦੇ ਸਦਕਾ ਹੀ 8 ਘੰਟੇ ਦੀ ਡਿਊਟੀ ਲਾਗੂ ਕਰਵਾਈ ਸੀ, ਤਾਂ ਜਿਹੜਾ ਹਫ਼ਤਾਵਾਰੀ ਛੁੱਟੀ ਐਲਾਨ ਕੀਤਾ ਸੀ, ਤਾਂ ਸੰਘਰਸ਼ ਦੇ ਨਾਲ ਹੀ ਸਭ ਕੁਛ ਮਿਲਦਾ, ਤਾਂ ਅਸੀਂ ਸੰਘਰਸ਼ ਦੇ ਨਾਲ ਤਾਂ ਵੱਡੀਆਂ ਸਰਕਾਰਾਂ ਹਿੱਲ ਜਾਂਦੀਆਂ। ਪਰ ਇਹ ਸਿਰਫ ਇੱਕ ਉਸ ਮੁਤਾਬਕ ਬਾਕੀ MLA ਦੀ ਤਰ੍ਹਾਂ ਸਿਰਫ ਟਾਈਮ ਪਾਸ ਕਰਨ ਦੀਆਂ ਗੱਲਾਂ ਕਰਦੇ ਕਿ ਸ਼ਾਇਦ ਇੱਦਾਂ ਹੀ ਟਾਈਮ ਨਿਕਲ ਜਾਵੇ। ਕਿੰਨੀ ਕੁ ਉਮੀਦ ਹੈਗੀ ਤੁਹਾਡੇ ਜਿਹੜੇ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਉਣ ਦੀ, ਹੈ ਕੋਈ ਉਮੀਦ ਤੁਹਾਨੂੰ? ਦੇਖੋ ਉਮੀਦ ਤਾਂ ਉਮੀਦ 'ਤੇ ਹੀ ਦੁਨੀਆ ਜੀਂਦੀ ਆ, ਉਮੀਦ ਤਾਂ ਚਲੋ ਦੇਖੋ ਸਮਾਂ ਹੁਣ ਮੈਨੂੰ ਫੋਨ ਆ ਰਹੇ ਸੀਗੇ, ਕਹਿ ਰਹੇ ਸੀਗੇ ਕਿ 11:15-11:30 ਤੱਕ MLA ਸਾਹਿਬ ਇੱਥੇ ਆਉਣਗੇ, ਫਿਰ ਉਸ ਤੋਂ ਬਾਅਦ 'ਚ ਸਾਡੇ ਆ ਸਪੈਸ਼ਲ ਬ੍ਰਾਂਚ ਦੇ ਵੀਰ ਆਏ ਸੀਗੇ, ਇਹ ਕਹਿੰਦੇ ਜੀ ਚੇਅਰਮੈਨ ਸਾਹਿਬ ਨਾਲ ਤੁਹਾਡਾ ਮੰਗ ਪੱਤਰ ਦਵਾ ਦਿੰਦੇ ਹਾਂ। ਮੈਂ ਕਿਹਾ ਮੰਗ ਪੱਤਰ ਤਾਂ ਦੇਣਾ ਹੀ ਨਹੀਂ, ਅਸੀਂ ਮੰਗ ਨਹੀਂ ਦਿੱਤਾ ਕੋਈ ਮੰਗ ਪੱਤਰ ਜੀ, ਮੰਗ ਪੱਤਰ ਤਾਂ ਅਸੀਂ 21 ਤਰੀਕ ਨੂੰ ਸਾਰਿਆਂ ਨੂੰ ਦੇ ਚੁੱਕੇ ਹਾਂ। ਅਸੀਂ ਅੱਜ ਮੰਗ ਪੱਤਰ ਨਹੀਂ, ਅਸੀਂ ਤਾਂ ਅੱਜ ਜਾਂ ਤਾਂ ਅਸੀਂ ਇੱਕ ਛੋਟਾ ਜਿਹਾ ਇਹਨਾਂ ਨੂੰ ਟ੍ਰੇਲਰ ਦਿਖਾ ਕੇ ਜਾਣਾ ਕਿ ਜੇ 5 ਤਰੀਕ ਨੂੰ, ਅੱਜ ਤਾਂ ਸਿਰਫ ਅਸੀਂ ਜਲੰਧਰ ਜ਼ਿਲ੍ਹਾ ਅਤੇ ਸਾਡਾ ਕਪੂਰਥਲਾ ਜ਼ਿਲ੍ਹੇ ਦੇ ਕੁਝ ਸਾਥੀ ਸਾਡੇ ਆਏ ਆ, ਤਾਂ ਅਸੀਂ ਜੇ ਪੰਜਾਬ ਲੈਵਲ 'ਤੇ ਅਸੀਂ ਇਕੱਠੇ ਹੋ ਗਏ ਤਾਂ ਪੰਜਾਬ ਲੈਵਲ 'ਤੇ ਤਾਂ ਸਾਡਾ ਘੱਟੋ ਘੱਟ 3-4 ਹਜ਼ਾਰ ਦਾ ਇਕੱਠ ਆ, ਤਾਂ ਫਿਰ ਅਸੀਂ ਜੇ ਅੱਜ ਅਸੀਂ ਇੰਨਾ ਕੁ ਕਰਾਂਗੇ ਤਾਂ ਪੰਜਾਬ ਲੈਵਲ 'ਤੇ ਤਾਂ ਅਸੀਂ ਫਿਰ ਵੀ ਜਲੰਧਰ ਨੂੰ ਜਾਮ ਕਰ ਦੇਵਾਂਗੇ। ਆਉਣ ਵਾਲੀ ਰਣਨੀਤੀ ਕੀ ਉਲੀਕੀ ਗਈ ਆ ਜੇ ਮੰਨ ਲਓ ਤੁਹਾਡੀਆਂ ਮੰਗਾਂ ਵੱਲ ਗੌਰ ਨਹੀਂ ਕੀਤਾ ਜਾਂਦਾ ਪੰਜਾਬ ਸਰਕਾਰ ਵੱਲੋਂ, ਜਾਂ ਸੰਬੰਧਿਤ ਜਿਹੜਾ ਵਿਭਾਗ ਆ ਜਾਂ ਮੰਤਰੀ ਸਾਹਿਬਾਨ ਹੋਣਗੇ ਉਹਨਾਂ ਵੱਲੋਂ ਗੌਰ ਨਹੀਂ ਕੀਤਾ ਜਾਂਦਾ, ਤੁਹਾਡੇ ਵੱਲੋਂ ਪੂਰੇ ਤੌਰ 'ਤੇ ਕਿਹੜੀ ਰਣਨੀਤੀ ਉਲੀਕੀ ਗਈ ਹੈ ਜੀ? ਸਾਡੀ ਸਭ ਤੋਂ ਪਹਿਲਾਂ ਤਾਂ ਇਹ ਰਣਨੀਤੀ ਆ ਕਿ ਜੋ ਸਾਡਾ ਮੇਨ ਮਕਸਦ ਹੈਗਾ ਕਿ ਜਿਹੜੇ ਕੈਬਨਿਟ ਮੰਤਰੀ ਆ ਉਹਨਾਂ ਦੇ ਨਾਲ ਸਾਡੀ ਮੀਟਿੰਗ ਫਿਕਸ ਹੋਵੇ, ਕਿਉਂਕਿ ਜੋ ਸਾਡੀਆਂ ਮੰਗਾਂ ਆ ਉਹ ਮੰਗਾਂ ਹੈਗੀਆਂ ਸਾਡੀਆਂ ਸਰਕਾਰ ਲੈਵਲ ਦੀਆਂ। ਸਾਨੂੰ ਇਹਨਾਂ ਨੇ ਲੋਲੀਪੋਪ ਦਿੱਤਾ ਸਰਕਾਰ ਨੇ ਸਾਨੂੰ ਬਿਠਾਉਣ ਲਈ, 5 ਤਰੀਕ ਨੂੰ ਮਹਿਕਮੇ ਦੇ HOD ਨਾਲ ਸਾਡੀ ਮੀਟਿੰਗ ਫਿਕਸ ਕਰਵਾ ਦਿੱਤੀ ਆ, ਜੋ ਕਿ ਸਾਨੂੰ ਪੱਤਰ ਜਾਰੀ ਕਰ ਦਿੱਤਾ ਗਿਆ, ਪੱਤਰ ਸਾਡੇ ਕੋਲ ਹੈਗਾ ਸਰਕਾਰ ਵੱਲੋਂ। ਪਰ ਮੈਂ ਫਿਰ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ HOD ਮਹਿਕਮੇ ਦਾ ਹੈੱਡ ਆਫ ਦਾ ਡਿਪਾਰਟਮੈਂਟ ਆ, ਇਹਦੇ ਨਾਲ ਤਾਂ ਅਸੀਂ ਆਲਰੇਡੀ ਵੈਸੇ ਮੀਟਿੰਗਾਂ ਕਈ ਕਰ ਚੁੱਕੇ ਪਹਿਲਾਂ ਵੀ, ਹਜੇ 15 ਦਿਨ ਪਹਿਲਾਂ ਮੀਟਿੰਗ ਕਰਕੇ ਹਟੇ ਹਾਂ। ਜਿਹੜੀਆਂ ਸਾਡੀਆਂ ਮੇਨ ਮੁੱਖ ਮੰਗਾਂ ਆ ਉਹਦੇ ਵਿੱਚ ਜੋ ਤੁਹਾਨੂੰ ਮੈਂ ਅੱਗੇ ਦੱਸ ਚੁੱਕਾਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਅਤੇ ਪ੍ਰਮੋਸ਼ਨ ਚੈਨਲ, ਉਹ ਕਹਿੰਦੇ ਜੀ ਇਹ ਦੋਨੇ ਹੀ ਮੰਗਾਂ ਮੇਰੇ ਹੱਥ ਵੱਸਦੀਆਂ ਨਹੀਂ ਹੈਗੀਆਂ, ਇਹ ਮੰਗਾਂ ਜਿਹੜੀਆਂ ਸਰਕਾਰ ਲੈਵਲ ਦੀਆਂ ਮੰਗਾਂ ਆ ਕੈਬਨਿਟ ਵਿੱਚੋਂ ਪਾਸ ਹੋਣੀਆਂ, ਤਾਂ ਇਹ ਮਹਿਕਮੇ ਦੇ ਮੰਤਰੀ ਸਹਿਬਾਨ ਹੀ ਕਰਵਾ ਸਕਦੇ ਆ। ਫਿਰ ਮੈਨੂੰ ਹੈਰਾਨੀ ਇਸ ਗੱਲ ਦੀ ਆਉਂਦੀ ਆ ਕਿ ਜਦ ਪਤਾ ਆ ਕਿ ਇਹ ਮਹਿਕਮੇ ਦੀਆਂ ਮੰਗਾਂ ਸਰਕਾਰ ਲੈਵਲ ਦੀਆਂ, ਤਾਂ ਇਹ ਵਾਰ ਵਾਰ ਸਾਨੂੰ HOD ਨਾਲ ਮੀਟਿੰਗ ਕਿਉਂ ਕਰਾਉਂਦੇ ਆ? ਜਦ HOD ਕੋਲ ਪਾਵਰ ਹੀ ਕੋਈ ਨਹੀਂ ਤਾਂ ਫਿਰ ਮੀਟਿੰਗਾਂ ਕਰਾਉਣ ਦਾ ਕੀ ਫਾਇਦਾ? ਇਹ ਅਸੀਂ ਮਤਲਬ ਜੋ 5 ਤਰੀਕ ਨੂੰ ਅਸੀਂ ਜੋ ਐਲਾਨ ਕਰਨਾ ਆ, 5 ਤਰੀਕ ਨੂੰ ਅਸੀਂ ਪੰਜਾਬ ਪੱਧਰੀ ਰੈਲੀ ਕਰਾਂਗੇ, ਉਹਦੇ ਵਿੱਚ ਅਸੀਂ ਅਗਲਾ ਜੋ ਪ੍ਰੋਗਰਾਮ ਉਲੀਕਾਂਗੇ ਉਹ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ, ਜੋ ਸਾਡੀ ਸੂਬਾ ਕਮੇਟੀ ਦਾ ਫੈਸਲਾ ਹੋਊਗਾ ਉਹ ਅਸੀਂ ਦੱਸਾਂਗੇ। ਕਿਉਂਕਿ ਇੱਕ ਮੈਂ ਚੀਜ਼ ਤੁਹਾਡੇ ਧਿਆਨ 'ਚ ਲਿਆਉਣੀ ਚਾਹੁੰਦਾ ਕਿ ਸਾਡੇ ਜਿਹੜੇ ਸਾਥੀ ਆ ਇਹ, ਤੁਸੀਂ ਮਤਲਬ ਅਸੀਂ ਅੱਜ ਝੰਡਾ ਚੜ ਲਹਿਰਾਇਆ ਆ ਅਤੇ ਅਸੀਂ ਜੋ ਸ਼ਹੀਦ ਸ਼ਿਕਾਗੋ ਦੇ ਅਸੀਂ ਉਹਨਾਂ ਨੂੰ ਪ੍ਰਣਾਮ ਵੀ ਕੀਤਾ, ਪਰ ਬੜੀ ਦੁੱਖ ਭਰੀ ਇੱਕ ਕਹਾਣੀ ਹੈਗੀ ਆ ਅਸੀਂ ਜੋ ਕਿ ਸਰਕਾਰ ਦੇ ਧਿਆਨ 'ਚ ਵੀ ਲਿਆ ਚੁੱਕੇ ਹਾਂ।
कि साढ़े साथी जेड़े आ अज भी महकमे के 24-24 घंटे ड्यूटी निभा रहे हैं। 24 घंटे जी घर की फिर घर कदों जाते हैं जी? मैं उही तुहाडा बहुत वधिया सवाल आ कि 24 घंटे ड्यूटी निभा रहे हैं क्योंकि इन्हां दे उत्ते ना तो कोई रेस्ट लीवर आ, ये रात नूं भी टैंकी भरदे आ, सवेरे पानी छड्दे आ, फिर दुपहरे टैंकी भरदे आ, फिर दुपहरे पानी छड्दे आ, फिर रात शाम का पानी छड्डना, फिर रात नूं टैंकी भरनी आ, फिर रात नूं उत्थे चौकीदारा भी करना, रात नूं चौकीदारा भी करना टैंकी ते जो समान पिया आ। ते बड़ी हैरानी दी गल आ कि ये 24-24 घंटे तो बाद इन्हां नूं जद कि होना तो यह चाहिए आ लेबर एक्ट के मुताबिक कि रेस्ट लीवर होने चाहिए आ कि 8 घंटे फलाने की ड्यूटी, 8 घंटे दूजे बंदे दी, 8 घंटे तीसरे बंदे दी आ। जी आपां एक टंकी की गल कर लईए, एक पानी की टंकी के किन्ने मुलाजम तुहाडे जिहड़े उत्थे काम करदे ने, किन्ने बंदे हुंदे ने जी? टैंकी तो अज की स्थिति यह हैगी कि एक टैंकी तो एक ही मुलाजम आ। जिम्मेवारियां की जो गल कर लिए, ड्यूटीज़ की गल कर लिए, काम किए जाते हैं एक टैंकी वाले मुलाजम वालों? टैंकी तो जोड़ा मुलाजम वालों देखो जी, उन्हें लीकजा भी ठीक करनिया, जे कोई पाइप लीक हो गया वह भी ठीक करता, रात का चौकीदारा भी करता वो कि रात को कोई समान, कोई स्टार्टर, कोई मोटर या कोई होर उत्थे पैप वगैरह पे होंगे कोई, वो चोरी ना हो जाए। जी मान लो अणसुखावी घटना वापर जाती, चोरी हो जाती, वो जिम्मेवारी किस की होंगी है जी? ਉਹਦੀ ਜ਼ਿੰਮੇਵਾਰੀ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜਦੋਂ ਤੁਸੀਂ 24-24 ਘੰਟੇ ਡਿਊਟੀ ਲੈਂਦੇ ਹਾਂ ਤਾਂ ਬੰਦੇ ਨੇ ਸੌਣਾ ਕਿਹੜੇ ਟਾਈਮ ਆ। ਇਹ ਕਈ ਵਾਰੀ ਕਾਂਡ ਇਹੋ ਜਿਹਾ ਹੋ ਜਾਂਦਾ ਤਾਂ ਫਿਰ ਅਸੀਂ ਉੱਥੇ ਜਥੇਬੰਦਕ ਤੌਰ 'ਤੇ ਅਸੀਂ ਲੜਾਈ ਲੜਦੇ ਹਾਂ, ਨਹੀਂ ਤਾਂ ਅਫਸਰਾਂ ਦਾ ਬੱਸ ਚੱਲੇ, ਇਹ ਤਾਂ ਸਾਡੇ ਮੁਲਾਜ਼ਮਾਂ ਦੇ ਸਿਰ ਦੇ ਉੱਤੇ ਹੀ ਸਭ ਕੁਝ ਪਾਉਣ ਨੂੰ ਤਿਆਰ ਹੋ ਜਾਂਦੇ ਆ। ਜਦੋਂ ਅਸੀਂ ਫਿਰ ਉੱਥੇ ਸੰਘਰਸ਼ ਦਾ ਉਹਨਾਂ ਦੇ ਮੂਹਰੇ ਐਲਾਨ ਕਰੀਦਾ, ਅਸੀਂ ਉਹਨਾਂ ਨਾਲ ਲੜਾਈ ਲੜੀ ਦੀ ਕਿ ਇੱਕ ਬੰਦਾ ਆ ਕੋਈ ਰੋਬਟ ਨਹੀਂ ਹੈਗਾ ਜਿਹੜਾ 24 ਘੰਟੇ ਜਾਗਦਾ ਰਹੇ ਤਾਂ 24 ਘੰਟੇ ਡਿਊਟੀ ਦੇਵੇ। ਕੋਈ ਹੈ ਜਿਸ ਦੇ ਨਾਲ ਘਟਨਾ ਕੋਈ ਘਟੀ ਹੋਵੇ, ਮੰਨ ਲਓ ਕਿਤੇ ਚੋਰੀ ਹੋਈ ਹੋਵੇ ਜਾਂ ਉਹਦੀ ਤੇ ਉਹਦੀ ਜ਼ਿੰਮੇਵਾਰੀ ਉੱਤੇ ਪੈ ਗਈ ਹੋਵੇ, ਕੋਈ ਹੈ ਕੋਈ ਮੁਲਾਜ਼ਮ ਤੁਹਾਡੇ ਵਿੱਚੋਂ ਜੀ, ਇਹਨਾਂ ਦੇ ਵਿੱਚੋਂ ਹੈ ਭਾਈ ਸਾਹਿਬ ਕੋਈ? ਬੰਦੇ ਹੈਗੇ ਹੋਣੇ ਆ, ਬੰਦੇ ਹੈ ਕੋਈ ਜਿੱਥੇ ਚੋਰੀ ਹੋਈ ਹੋਵੇ ਕੁਛ? ਹਾਂ, ਦੀਨਾਨਾਥ ਆਇਆ ਨਹੀਂ ਅੱਜ? ਹੈ ਕਿੱਥੇ ਆ ਦੀਨਾਨਾਥ? ਦੀਪਾ ਕਿੱਥੇ ਆ? ਦੀਪਾ ਵੀ ਇੱਧਰ ਆ। ਚੋਰੀ ਹੋਈ ਸੀ ਹੈ ਡਿਊਟੀ ਬੰਦਾ ਕਿੰਨਾ ਕੁ ਜਾਗ ਸਕਦਾ? ਉਹਦੇ ਹੁੰਦੇ ਆ ਰਾਤ ਨੂੰ ਕੋਈ ਤਾਰ ਵੱਢ ਕੇ ਲੈ ਗਿਆ, ਮਹਿਕਮੇ ਵਾਲੇ ਨੇ ਤਾਰ ਦੇ ਪੈਸੇ ਉਹਦੇ ਤਨਖਾਹ ਚੋਂ ਕੱਟ ਲਏ। ਅਸੀਂ ਚਲੋ ਇਹ ਉਦੋਂ ਉਹਨਾਂ ਨੇ ਕਿਹਾ ਸੀਗਾ ਕਿ ਤਾਰ ਕੱਟਣ ਦੀ ਧਮਕੀ ਦਿੱਤੀ ਸੀ ਉਹਨਾਂ ਦੀ, ਚਲੋ ਅਸੀਂ ਜਥੇਬੰਦਕ ਜ਼ੋਰ ਪਵਾ ਕੇ ਅਸੀਂ ਉਹ ਪੈਸੇ ਉਹਨੂੰ ਕੱਟਣ ਨਹੀਂ ਸੀ ਦਿੱਤੇ। ਹੁਣ ਸਾਡੇ ਇੱਕ ਆਹ ਸਾਥੀ ਆ, ਇਹ ਵੀ ਉੱਥੇ 24 ਘੰਟੇ ਡਿਊਟੀ ਦਿੰਦੇ ਆ, ਪਿੰਡ ਚੀਮਾ ਪਿੰਡ ਦੇ ਵਿੱਚ ਡਿਊਟੀ ਦਿੰਦੇ ਆ ਇਹ, ਤਾਂ ਇਹਨਾਂ ਦੇ ਉੱਥੇ ਰਾਤ ਨੂੰ ਚੋਰੀ ਹੋ ਗਈ, ਇਹਨਾਂ 'ਤੇ ਵੀ ਪ੍ਰੈਸ਼ਰ, ਤੁਸੀਂ ਦੱਸੋ ਆਪਣੇ ਬਾਰੇ ਕੀ ਘਟਨਾ ਘਟਦੀ ਹੈ? ਜਿਵੇਂ ਭਾਈ ਸਾਹਿਬ ਉਹਨਾਂ ਨੇ ਪਹਿਲਾਂ ਜ਼ਿਕਰ ਕੀਤਾ ਕਿ ਜੇਕਰ ਚੋਰੀ ਹੋ ਜਾਂਦੀ ਹੈ ਉਸ ਕਰਮਚਾਰੀ ਜਾਂ ਮੁਲਾਜ਼ਮ 'ਤੇ, ਹੈ ਨਾ, ਉਹਦੀ ਜ਼ਿੰਮੇਵਾਰੀ ਠਹਿਰਾਈ ਜਾਂਦੀ ਹੈ, ਤੁਹਾਡੇ ਹੁੰਦਿਆਂ ਕੋਈ ਹੋਈ ਅਜਿਹੀ ਘਟਨਾ? ਮੇਰਾ ਟ੍ਰਾਂਸਫਾਰਮ ਲਿੱਤਾ ਜੀ, ਮੈਂ ਆਪਣੇ ਕੋਲੋਂ ਪੈਸੇ ਲਾਏ ਆ। ਕਿੰਨਾ ਖਰਚਾ ਆ ਗਿਆ ਸੀ ਜਿਹੜਾ ਤੁਹਾਡੇ ਸਿਰ ਪਿਆ ਜੀ? ਮੇਰਾ 3000 ਦਾ ਜੀ, ਮੈਂ ਆਪਣੇ ਕੋਲੋਂ ਲਾਏ ਆ, ਪਿੰਡੋਂ ਵੀ ਮੈਂ ਥੋੜ੍ਹੇ ਬਹੁਤੇ ਇਕੱਠੇ ਕੀਤੇ, ਬਾਕੀ ਮੈਂ ਆਪਣੇ ਕੋਲੋਂ ਲਾਏ ਆ। ਉਹ ਮੈਂ ਟ੍ਰਾਂਸਫਾਰਮ ਰਖਾਇਆ, ਕੋਈ ਨੇ ਮੇਰੀ ਸੁਣੀ ਨਹੀਂ। ਹਾਂਜੀ। ਅੱਛਾ, ਵਿਭਾਗ ਵੱਲੋਂ ਕੋਈ ਜੇ ਮੰਨ ਲਓ ਚੋਰੀ ਹੋ ਜਾਂਦੀ ਹੈ, ਕੋਈ ਲੀਗਲੀ ਕੋਈ ਐਕਸ਼ਨ ਨਹੀਂ ਲਿਆ ਜਾਂਦਾ ਮੰਨ ਲਓ ਚੋਰਾਂ 'ਤੇ ਜਾਂ ਕਿਸੇ ਹੋਰ 'ਤੇ, ਜਾਂ ਇਹਨਾਂ ਨੂੰ ਮਤਲਬ ਕਿਉਂ ਕਸੂਰਵਾਰ ਠਹਿਰਾਇਆ ਜਾਂਦਾ ਜੀ? ਉਹਦੇ ਵਿੱਚ ਦੇਖੋ ਉਹ ਇਹ ਗੱਲ ਕਹਿ ਦਿੰਦੇ ਆ ਕਿ ਜਿਹੜਾ ਹੁਣ ਮੈਂ ਤੁਹਾਨੂੰ ਦੱਸਦਾ ਕਿ ਉਹ ਕਹਿੰਦੇ ਕਿ ਤੁਹਾਨੂੰ ਅਸੀਂ ਟੈਂਕੀ ਦਿੱਤੀ, ਤੁਸੀਂ ਉੱਥੇ ਠੇਕੇ 'ਤੇ ਕੰਮ ਕਰਦੇ ਹਾਂ, ਕਿ ਉਹ ਟੈਂਕੀ ਦੀ ਜ਼ਿੰਮੇਵਾਰੀ ਤੁਹਾਡੀ ਆ। ਇਹ ਹੀ ਸਾਡੀ ਲੜਾਈ ਆ ਸਰਕਾਰ ਦੇ ਨਾਲ ਕਿ ਇੱਕ ਬੰਦਾ 24 ਘੰਟੇ ਡਿਊਟੀ ਕਿੱਦਾਂ ਦੇ ਸਕਦਾ ਆ, ਕਿ ਤੁਸੀਂ ਦੱਸੋ ਕਿ ਇੱਕ ਬੰਦਾ ਬਿਨਾਂ ਸੁੱਤੇ ਬਿਨਾਂ ਸਾਰਾ ਕੁਛ ਇੱਕ ਬੰਦਾ ਸਿਰਫ 8 ਘੰਟੇ ਦੀ ਡਿਊਟੀ ਦੇ ਸਕਦਾ, 9 ਘੰਟੇ 10 ਘੰਟੇ ਦੇ ਦੂਗਾ ਵੱਧ ਤੋਂ ਵੱਧ, ਪਰ 24 ਘੰਟੇ ਕਿੱਦਾਂ ਡਿਊਟੀ ਦੇ ਸਕਦਾ? ਸਰ ਮੇਰਾ ਇੱਕ ਸਵਾਲ ਆ, ਜਦੋਂ ਤੁਹਾਡੀ ਜੁਆਇਨਿੰਗ ਹੋਈ ਸੀਗੀ ਉਦੋਂ ਤੁਹਾਨੂੰ ਨਿਯਮਾਂ 'ਤੇ ਸ਼ਰਤਾਂ ਹੁੰਦੀਆਂ ਵੀ ਇਹਨਾਂ ਨਿਯਮਾਂ ਦੇ ਅਕੋਰਡਿੰਗ ਤੁਸੀਂ ਨੌਕਰੀ ਕਰਨੀ ਆ, ਉਦੋਂ ਕੋਈ ਵਿੱਚ ਸ਼ਰਤਾਂ ਸੀਗੀਆਂ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੱਕਿਆਂ ਕੀਤਾ ਜਾਏਗਾ ਜਾਂ ਤੁਹਾਨੂੰ ਇੰਕਰੀਮੈਂਟ ਲੱਗੇਗਾ ਸੈਲਰੀ ਨੂੰ ਲੈ ਕੇ ਜੀ? ਇਹ ਸਰ ਜਿਹੜੀਆਂ ਨਾ ਸਰਕਾਰਾਂ ਆ, ਇਹ ਕੋਈ ਵੀ ਭਾਵੇਂ ਕਾਂਗਰਸ ਅਕਾਲੀ ਆ ਚਾਹੇ ਕੋਈ ਵੀ ਆ, ਇਹਨਾਂ ਦੇ ਜਿਹੜੇ ਉੱਪਰ ਇਹਨਾਂ ਨੇ IAS IPS ਅਧਿਕਾਰੀ ਅਫਸਰ ਬਿਠਾਏ ਹੋਏ ਆ ਨਾ, ਇਹ ਕੋਈ ਨਾ ਕੋਈ ਪਾਲਿਸੀ ਇਹੋ ਜਿਹੀ ਕੱਢ ਕੇ ਲਿਆ ਦਿੰਦੇ ਆ ਕਿ ਜਿਨ੍ਹਾਂ ਦੀ ਪਾਲਿਸੀ ਦੇ ਮੁਤਾਬਕ ਕਿ ਕੋਈ ਅੱਗੇ ਸਾਥੀ ਰੈਗੂਲਰ ਬੰਦੇ ਕੋਈ ਮੁਲਾਜ਼ਮ ਰੈਗੂਲਰ ਹੋ ਹੀ ਨਾ ਸਕੇ। ਹੁਣ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਇੰਨੀ ਜ਼ਿਆਦਾ ਆ ਕਿ ਜਦੋਂ ਕਿਤੇ ਵੀ ਟੈਂਕੀ ਦੇ ਉੱਤੇ ਕੋਈ ਵੈਕੈਂਸੀ ਨਿਕਲਦੀ ਆ, ਸਾਡੇ ਬੇਰੁਜ਼ਗਾਰੀ ਇੰਨੀ ਜ਼ਿਆਦਾ ਕਿ ਉੱਥੇ ਧੜਾ ਧੜ ਬੰਦੇ ਆ ਕੇ ਆਪਣੀ ਉਹ ਜਦੋਂ ਜੁਆਇਨਿੰਗ ਕਰਦੇ ਆ
ਉਹ ਕਹਿੰਦੇ ਕਿ ਸਾਨੂੰ ਭਰਾਵਾ ਨੌਕਰੀ ਦੇ ਦੇ ਮੈਂ ਜਿੱਦਾਂ ਵੀ ਹੈਗਾ ਮੈਂ ਉੱਥੇ ਕੰਮ ਕਰੂੰਗਾ ਹੌਲੀ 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 ਜਦੋਂ ਉਹਨੂੰ ਪਤਾ ਲੱਗਦਾ ਸੇਵਾ ਨਿਭਾਉਂਦੇ ਕਿ ਬਈ ਆਹ ਚੀਜ਼ ਹੈਗੀ ਆ ਕਿ ਸਾਨੂੰ 24 ਘੰਟੇ ਕਰਨਾ ਪੈਣਾ ਫਿਰ ਬੰਦੇ ਨੂੰ ਪਤਾ ਲੱਗਦਾ ਕਿ ਇਹਦਾ ਜ਼ਿੰਮੇਵਾਰੀਆਂ ਬਹੁਤ ਆ ਜਦਕਿ ਪਹਿਲਾਂ ਕੋਈ ਟਰਮ ਐਂਡ ਕੰਡੀਸ਼ਨ ਨਹੀਂ ਹੁੰਦੀ ਇਹ ਵੈਸੇ ਹੀ ਡਾਇਰੈਕਟ ਬੰਦੇ ਇਹਨਾਂ ਨੇ ਰੱਖੇ ਹੁੰਦੇ ਆ ਕਿ ਆਪਣਾ ਕੰਮ ਚਲਾਉਣ ਲਈ ਕਿ ਸਾਨੂੰ ਰੈਗੂਲਰ ਅਤੇ ਸਿੱਧੀ ਭਰਤੀ ਸਾਨੂੰ ਨਾ ਕਰਨੀ ਪਵੇ ਕਿ ਜੇ ਸਿੱਧੀ ਭਰਤੀ ਕਰਨਗੇ ਪੱਕੇ ਬੰਦੇ ਰੱਖਣਗੇ ਤਾਂ ਉਹਨਾਂ ਨੂੰ ਤਨਖਾਹ ਵੀ ਜ਼ਿਆਦਾ ਦੇਣੀ ਪਊਗੀ ਉਹਨਾਂ ਨੂੰ ਪੈਨਸ਼ਨ ਵੀ ਦੇਣੀ ਪਊਗੀ ਇਹ ਸਰਕਾਰਾਂ ਦੀਆਂ ਪਾਲਿਸੀਆਂ ਆ ਕਿ ਇਹਨਾਂ ਨੂੰ ਇੱਕ ਇਨਵੈਸਟਮੈਂਟ ਪਾਲਿਸੀ ਆ ਮੈਂ ਤੁਹਾਨੂੰ ਮਤਲਬ ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦਾ ਇਨਵੈਸਟਮੈਂਟ ਪਾਲਿਸੀ ਜਿਹੜੇ ਆ ਸਾਡੇ ਕੱਚੇ ਮੁਲਾਜ਼ਮ ਆ ਨਾ ਇਹ ਇਹਨਾਂ ਨੂੰ ਅਸੀਂ ਕਹਿ ਦਿੰਦੇ ਠੇਕੇ 'ਤੇ ਇਹ ਇੱਕ ਇਨਵੈਸਟਮੈਂਟ ਪਾਲਿਸੀ ਦੇ ਅਧੀਨ ਇਹਨਾਂ ਨੂੰ ਭਰਤੀ ਕੀਤਾ ਗਿਆ ਜਿਹੜੀ ਪਾਲਿਸੀ ਦਾ ਮਤਲਬ ਇਹ ਸਰਕਾਰ ਕਹਿੰਦੀ ਆ ਕਿ ਜੋ ਕਾਗਜ਼ਾਂ ਦੇ ਵਿੱਚ ਆ ਕਿ ਇਹਨਾਂ ਨੂੰ ਅਸੀਂ ਇਹ ਟੈਂਕੀ ਦਾ ਹੀ ਠੇਕਾ ਦੇ ਤਾ ਬਈ ਇਹ ਟੈਂਕੀ ਤੇਰੀ ਆ ਅਸੀਂ ਤੈਨੂੰ ਮਹੀਨੇ ਦਾ 18,000 ਦੇਈ ਜਾਣਾ ਜਾਂ 15,000 ਦੇਈ ਜਾਣਾ ਜਾਂ 10,000 ਦੇਈ ਜਾਣਾ ਅਸੀਂ ਤੁਹਾਨੂੰ ਇੰਨੇ ਪੈਸੇ ਦੇਣੇ ਆ ਇਹਦੀ ਦੇਖ ਰੇਖ ਸਾਂਭ ਸੰਭਾਲ ਸਾਰੀ ਤੂੰ ਹੀ ਕਰਨੀ ਆ ਉਹਦੇ ਵਿੱਚ ਇਹ ਚੀਜ਼ਾਂ ਮੁੜ ਉਸ ਟਾਈਮ ਤਾਂ ਬੰਦਾ ਬੇਰੁਜ਼ਗਾਰ ਹੁੰਦਾ ਅਗਲਾ ਕਹਿੰਦਾ ਮੈਨੂੰ ਕੰਮ ਮਿਲੇ ਸੀ ਮੈਂ ਕੰਮ ਕਰਾਂ ਅਤੇ ਜਦੋਂ ਹੌਲੀ ਹੌਲੀ ਪਤਾ ਲੱਗਦਾ ਕਿ ਯਾਰ ਇਹ ਤਾਂ ਜਿੱਦਾਂ ਹੁਣ ਆ ਸਾਥੀ ਕਹਿੰਦਾ ਮੇਰਾ ਟਰਾਂਸਫਾਰਮਰ ਚੋਰੀ ਹੋ ਗਿਆ ਹੁਣ ਦੇਖੋ ਜਿਹਨੇ ਬੰਦੇ ਨੇ ਸਾਰਾ ਦਿਨ ਕੰਮ ਕਰਨਾ ਜੇ ਰਾਤ ਨੂੰ 2 ਘੰਟੇ 4 ਘੰਟੇ ਸੌਂ ਵੀ ਜਾਣਾ ਉਹ ਤਾਂ ਨੈਚੁਰਲੀ ਰੱਬ ਦਾ ਨਿਜ਼ਮ ਆ ਜਿਹਨੇ ਕੰਮ ਕਰਨਾ ਉਹਨੇ ਸੌਣਾ ਵੀ ਆ ਤਾਂ ਜੇ ਚੋਰੀ ਹੋ ਜਾਂਦੀ ਆ ਤਾਂ ਉਹ ਮੁੜ ਕੇ ਉਹਦੇ 'ਤੇ ਅਫਸਰ ਦਬਾਅ ਪਾਉਂਦੇ ਆ ਇਹੀ ਸਾਡੀ ਸਰਕਾਰ ਨਾਲ ਲੜਾਈ ਆ ਕਿ ਇਹ ਪਾਲਿਸੀ ਨੂੰ ਸੋਧ ਕੀਤਾ ਜਾਵੇ ਬੰਦਿਆਂ ਦੀ ਡਿਊਟੀ 8-8 ਘੰਟੇ ਲਾਈ ਜਾਵੇ ਤਾਂ ਜਿਹੜੇ ਸਾਨੂੰ ਰੈਸਟ ਰਿਲੀਵਰ ਆ ਸ਼ਿਫਟਾਂ ਦੇ ਵਿੱਚ ਕੰਮ ਲਾਇਆ ਜਾਵੇ ਸਾਡੇ ਤੋਂ ਕਿ ਇਹ ਜਿਹੜਾ ਸ਼ੋਸ਼ਣ ਆ ਇਹ ਨਾ ਕੀਤਾ ਜਾਵੇ ਹੁਣ ਜਲੰਧਰ ਦੇ ਵਿੱਚ ਜੇ ਮੰਨ ਲਓ ਤੁਹਾਡੀਆਂ ਗੱਲਾਂ ਵੱਲ ਗੌਰ ਨਹੀਂ ਕੀਤਾ ਜਾਂਦਾ ਮੈਂ ਅੰਤ 'ਚ ਇਹੀ ਸਵਾਲ ਪੁੱਛਣਾ ਚਾਹੁੰਦਾ ਜਲੰਧਰ ਦੇ ਵਿੱਚ ਤੁਹਾਡੇ ਵੱਲੋਂ ਆਉਣ ਵਾਲਾ ਕੀ ਐਕਸ਼ਨ ਲਿਆ ਜਾਏਗਾ ਜੀ ਸਾਡਾ ਦੇਖੋ ਜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ 5 ਤਰੀਕ ਨੂੰ ਸਾਡਾ ਜਿਹੜਾ ਪ੍ਰੋਗਰਾਮ ਆ ਉਹ ਪੰਜਾਬ ਪੱਧਰੀ ਆ ਉਹ ਤੋਂ ਅਗਲਾ ਪ੍ਰੋਗਰਾਮ ਜੋ ਸੂਬਾ ਕਮੇਟੀ ਠਹਿਰਾਊਗੀ ਦੇਖੋ ਮੈਂ ਇੱਕ ਸੂਬੇ ਦਾ ਪ੍ਰੈਸ ਸਕੱਤਰ ਅਤੇ ਜ਼ਿਲ੍ਹੇ ਜਲੰਧਰ ਦਾ ਪ੍ਰਧਾਨ ਆ ਅਤੇ ਸੂਬਾ ਲੈਵਲ ਦੇ ਸੂਬਾ ਕਮੇਟੀ 'ਚ ਮੈਂ ਹੈਗਾ ਪ੍ਰੈਸ ਸਕੱਤਰ ਅਤੇ ਜੋ ਸੂਬਾ ਕਮੇਟੀ ਦਾ ਫੈਸਲਾ ਹੋਊਗਾ ਉਹ ਅਸੀਂ ਕਰਾਂਗੇ ਚਾਹੇ ਸਾਨੂੰ ਸੰਗਰੂਰ 'ਚ ਭਗਵੰਤ ਮਾਨ ਦੀ ਕੋਠੀ ਵੱਲ ਨੂੰ ਘਰਾਓ ਕਰਨਾ ਪਵੇ ਚਾਹੇ ਸਾਨੂੰ ਬ੍ਰਹਮ ਸ਼ੰਕਰ ਜੈਂਪਾ ਹੁਸ਼ਿਆਰਪੁਰ ਦੇ ਵਿੱਚ ਰਹਿੰਦੇ ਆ ਇਹ ਤਾਂ ਸਾਡੇ ਲਈ ਇਹ ਵੀ ਲਾਗੇ ਆ ਤਾਂ ਜੇ ਹੋ ਸਕਦਾ ਕਿ ਸਾਨੂੰ ਇਹਦੀ ਕੋਠੀ ਘੇਰਨੀ ਪੈ ਜਾਵੇ ਕਿਉਂਕਿ ਜੇ ਅਸੀਂ ਬ੍ਰਹਮ ਸ਼ੰਕਰ ਜੈਂਪਾ ਜੀ ਦੀ ਕੋਠੀ ਨੂੰ ਵੀ ਘੇਰਾਂਗੇ ਤਾਂ ਗੱਲ ਤਾਂ ਸਰਕਾਰ ਤੱਕ ਤਾਂ ਵੀ ਕੈਬਨਿਟ ਤੱਕ ਪਹੁੰਚਣੀ ਆ ਕੰਮ ਤਾਂ ਇੱਦਾਂ ਹੀ ਹੋਣਾ ਆ ਅਤੇ ਸਾਡਾ ਦੋਨਾਂ ਐਕਸ਼ਨਾਂ 'ਚ ਕੋਈ ਨਾ ਕੋਈ ਐਕਸ਼ਨ ਅਗਲਾ ਹੋਊਗਾ ਸਾਡਾ ਚਾਹੇ ਉਹ ਬ੍ਰਹਮ ਸ਼ੰਕਰ ਜੈਂਪਾ ਜੀ ਦਾ ਹੋਵੇ ਚਾਹੇ ਭਗਵੰਤ ਮਾਨ ਜੀ ਦਾ ਦਰਸ਼ਕੋ ਇਹ ਸਨ ਸਾਡੇ ਨਾਲ ਜਲ ਸਪਲਾਈ ਦੇ ਜਿਹੜੇ ਮੁਲਾਜ਼ਮ ਤਾਂ ਸਿੱਧੇ ਤੌਰ 'ਤੇ ਇਹਨਾਂ ਦੀ ਇਹੀ ਮੰਗ ਹੈ ਕਿ ਕੱਚੇ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਪੱਕਿਆਂ ਕੀਤਾ ਜਾਏ ਤਾਂ ਆਉਣ ਵਾਲੇ ਸਮੇਂ 'ਚ ਦੇਖਣ ਯੋਗ ਹੋਏਗਾ ਕਿ ਪੰਜਾਬ ਸਰਕਾਰ ਵੱਲੋਂ ਜਾਂ ਸੰਬੰਧਿਤ ਵਿਭਾਗ ਵੱਲੋਂ ਇਹਨਾਂ ਦੀਆਂ ਮੰਗਾਂ ਵੱਲ ਕਦੋਂ ਗੌਰ ਕੀਤਾ ਜਾਂਦਾ ਹੈ ਪੰਜਾਬੀ ਲੋਕ ਚੈਨਲ ਦੇ ਲਈ ਸਿਮਰਨਜੀਤ ਸਿੰਘ ਢਿੱਲੋਂ ਜਲੰਧਰ